بسم الله الرحمن الرحيم. ما شاء الله. ولقد زينا السماء الدنيا بمصابيح. صدق اللہ مولانا العظیم. درود شریف محبت نال پڑھو. الصلاۃ والسلام علیک یا سیدی یا مراد المشتاقین وعلا آلک و اصحابک یا مکین قلوب المؤمنین. زینت محفل پیر طریقت خلیفہ مجاز آستانہ عالیہ شاد پور شریف حضرت پیر قاضی غلام شبیر صاحب نقشبندی مجددی دامت برکاتہم القدسیہ فخر القراء محب و مشفق حضرت مولانا قاری محمد سلیم صاحب زیدہ اقبال ہو محترم صوفیاء عظام حاضرین محفل السلام علیکم ورحمۃ اللہ وبرکاتہ. سب تو پہلے میں اپنے عظیم بھائی محسن آل سنت مجاہد ملت حضرت علامہ مولانا قاری محمد علی صاحب الازہری نو اور آپ دے جملہ رفقا معاونین وابستگان نو اس عظیم جامعہ عثمانیہ دے انتظام و اہتمام تے دل دی عطا گہرائیاں تو مبارکباد پیش کرنا اور دعا کرنا ہے کہ قاری صاحب دی مسلکی خدمات نو اللہ اپنی بارگاہ لا یزال دے اندر اپنے محبوب کریم صلی اللہ علیہ وسلم دی بارگاہ رحمت دے اندر شرف قبولیت عطا فرمائے. آمین. قاری صاحب میرے دیرینہ کرم فرما بھائی نے اور پاکستان دے اندر بھی عرصہ دراز تک رسول اللہ دے دین دی خدمت سر انجام دیندے رہے اور جدوں دی یو کے تشریف لے آئے نے اتھے بھی قال اللہ و قال رسول تے عمل پیرا نے. اللہ تعالیٰ انہاں دی عمر وچ عمل وچ آواز و انداز بیان و کلام وچ لافانی برکتاں پیدا فرمائے. وقت دا دامن بہت تنگ ہے. میں نے چونکہ باٹلے خطاب کرنا ہے اور باٹلے خطاب کرن تو بعد پھر نماز مغرب تو بعد بریڈ فورڈ دے اندر آ کے خطاب کرنا ہے اور پھر رات میں نے لندن کینٹ پہنچنا ہے تو میں زیادہ طویل خطاب تو نہیں کر سکاں گا. تاہم پنجابی زبان کہندے نے کہ مختصر ہوے مگر تار ہوے. میں کوشش کراں گا کہ قصین گلدستہ بنا کے جامعہ عثمانیہ دی طرفوں رسول اللہ دی بارگاہ پیش کر دیتا جائے اور میری کوشش ہوے گی کہ ایسے پھل کٹھے کر کے گلدستہ تیار کراں کہ جنہ دی خوشبو تسی سال بھر سنگتے رہو. اسی آل سنت ہاں. سنوں اپنے مقدر تے بڑا مان ہے, مقدر تے بڑا ناز ہے کہ اللہ تعالیٰ نے صرف سنوں نبی پاک دا کلمہ پڑھنا ہی نصیب نہیں کیتا. جدا کلمہ پڑھنا نصیب کیتا ہے او دے محبت دی پیار دی شمع بھی اللہ نے ساڈے سینے چ روشن فرمائی. حضرات محترم, اسی آل سنت اس حوالے نال بھی خوش نصیب ہاں کہ اللہ تعالیٰ سنوں یہ توفیق عطا کردا ہے کہ اسی اللہ تعالیٰ دی یاد بھی کردے ہاں اور اللہ والیاں دی یاد وچ بھی مست رہنے ہاں. اسی اہل سنت ہر سال اپنے کریم آقا دی آمد تے اللہ دا شکر ادا کرن واسطے رسول اللہ دی بارگاہ چ سلاماں دے گجرے تے دروداں دے ہار پیش کرن واسطے محافل میلاد النبی
ਦਾ ਇਹਤਮਾਮ ਕਰਦੇ ਹਾਂ, ਜਲੂਸ ਨਿਕਾਲਦੇ ਹਾਂ, ਚਿਰਾਗਾਂ ਕਰਦੇ ਹਾਂ, ਮਿਠਿਆਈਆਂ ਵੰਡਦੇ ਹਾਂ, ਲੰਗਰ ਪਕਾਉਂਦੇ ਹਾਂ, ਮੂੰਹ ਮਿੱਠੇ ਕਰਾਉਂਦੇ ਹਾਂ, ਤਰ੍ਹਾਂ ਤਰ੍ਹਾਂ ਦੇ ਇੰਤਜ਼ਾਮ ਉਹ ਇਹਤਮਾਮ ਕਰਦੇ ਹਾਂ, ਔਰ ਬਾਅਦ ਲੋਕਾਂ ਨੂੰ ਸਾਡੀ ਇਸ ਮੁਹੱਬਤ 'ਤੇ ਬੜਾ ਇਤਰਾਜ਼ ਹੈ। ਕੋਈ ਸਾਨੂੰ ਮੁਸ਼ਰਿਕ ਕਹਿੰਦਾ ਹੈ, ਕੋਈ ਕਾਫਿਰ ਕਹਿੰਦਾ ਹੈ। ਅਸਲ ਜੋ ਕੁਝ ਅੰਦਰ ਹੋਵੇ ਨਾ ਭਾਂਡੇ ਦੇ, ਉਹੀ ਬਾਹਰ ਨਿਕਲਦਾ ਹੈ। ਕਿਸੇ ਕੋਲ ਤਲਵਾਰ ਹੋਵੇ ਤਾਂ ਤਲਵਾਰ ਇਸਤੇਮਾਲ ਕਰਦਾ ਹੈ, ਚਾਕੂ ਵਾਲਾ ਚਾਕੂ ਇਸਤੇਮਾਲ ਕਰਦਾ ਹੈ। ਮੌਲਵੀ ਕੋਲ ਸਿਵਾਏ ਫਤਵੇ ਦੇ ਹੋਰ ਹਥਿਆਰ ਹੀ ਕੋਈ ਨਹੀਂ, ਜਿਹਦੇ 'ਤੇ ਕੌੜ ਚੜੀ ਫਤਵਾ ਲਾ ਦਿੱਤਾ ਜਾਂ ਮੁਸ਼ਰਿਕ ਬਣਾਇਆ ਜਾਂ ਕਾਫਿਰ ਬਣਾਇਆ। ਅਸੀਂ ਕਾਫਿਰ ਔਰ ਮੁਸ਼ਰਿਕ ਬਣਾਉਣ ਵਾਲੇ ਨਹੀਂ ਹਾਂ, ਅਸੀਂ ਉਸ ਪੀਰ ਦੇ ਮੁਰੀਦ ਹਾਂ ਜਿਹਨੇ 90 ਲੱਖ ਨੂੰ ਮੁਹੰਮਦ ਅਰਬੀ ਦਾ ਗੁਲਾਮ ਬਣਾਇਆ। ਇਹ ਹੋਰ ਲੋਕ ਨੇ ਜਿਹਨਾਂ ਕਾਫਿਰ ਬਣਾਉਣ ਦੇ ਠੇਕੇ ਲਏ ਹੋਏ ਨੇ, ਕਿਸੇ ਨੂੰ ਮੁਸ਼ਰਿਕ ਬਣਾ ਦਿੱਤਾ। ਤਾਂ ਸਾਡੇ 'ਤੇ ਇਤਰਾਜ਼ ਹੁੰਦਾ ਜੀ, ਸੁਣੀ ਇਹ ਕਰਦੇ ਨੇ, ਇਹ ਕਰਦੇ ਨੇ, ਮਿਲਾਦ 'ਤੇ ਇਹ ਕਰਦੇ ਨੇ, ਇਹ ਕਰਦੇ ਨੇ। ਮੈਂ ਮਿੰਬਰ ਰਸੂਲ 'ਤੇ ਬੈਠਾ ਹਾਂ, ਆਪਣੇ ਉਲਮਾ ਔਰ ਮਸ਼ਾਇਖ ਦੀ ਮੌਜੂਦਗੀ ਜ਼ਿੰਮੇਦਾਰੀ ਨਾਲ ਕਹਿ ਰਹੇ ਹਾਂ। ਖੁਦਾ ਦੀ ਕਸਮ ਹੈ, ਰਸੂਲੁੱਲਾ ਦੀ ਆਮਦ 'ਤੇ ਜਿਹੜੇ ਜਿਹੜੇ ਕੰਮ ਅਸੀਂ ਸੁਣੀ ਕਰਦੇ ਹਾਂ, ਇਹ ਕਮਲੀ ਵਾਲੇ ਦੀ ਆਮਦ 'ਤੇ ਸਾਰੇ ਕੰਮ ਰੱਬ ਨੇ ਆਪ ਕੀਤੇ ਸਨ। ਜਿਤਨੇ ਕੰਮ ਅਸੀਂ ਕਰਦੇ ਹਾਂ, ਇਹ ਸਾਰੇ ਕੰਮ ਰੱਬ ਨੇ ਆਪ ਕੀਤੇ। ਤੁਸੀਂ ਹਜ਼ੂਰ ਦਾ ਮਿਲਾਦ ਕਰ ਰਹੇ ਹੋ, ਅੱਲਾਹ ਤੁਹਾਨੂੰ ਤੋਫੀਕ ਦਿੱਤੀ ਹੈ, ਤੁਸੀਂ ਇਹ ਸੈਂਟਰ ਬਣਾਇਆ, ਇਹ ਬਿਹਤਰੀਨ ਕਾਰਪੇਟ ਪਿੱਛੇ ਹੈ। ਅਸੀਂ ਪਾਕਿਸਤਾਨ ਬਾਅਦ ਐਸੇ ਹਾਂ, ਡੇਰਿਆਂ 'ਤੇ ਜਾ ਕੇ ਹਜ਼ੂਰ ਦਾ ਮਿਲਾਦ ਪੜ੍ਹਦੇ ਹਾਂ। ਗਰੀਬ ਲੋਕ, ਸਾਦੇ ਲੋਕ, ਉਹਨਾਂ ਕੋਲ ਚਟਾਈਆਂ ਵੀ ਨਹੀਂ ਆਉਂਦੀਆਂ, ਫੂਡ ਵੀ ਨਹੀਂ ਹੁੰਦੇ, ਅਤੇ ਹਜ਼ੂਰ ਦਾ ਮਿਲਾਦ ਮਨਾਉਣ ਵਾਸਤੇ ਉਹ ਘਾਸ ਕੱਟ ਕੇ ਵਿਛਾਉਂਦੇ ਨੇ, ਘਾਸ 'ਤੇ ਬਹਿ ਕੇ, ਅਤੇ ਦੀਵੇ ਬਾਲ ਕੇ ਬਨੇਰਿਆਂ 'ਤੇ ਰੱਖਣੇ, ਅਤੇ ਹਜ਼ੂਰ ਦਾ ਮਿਲਾਦ ਕਰਨਾ। ਉਮਤੀ ਨੇ ਨਾ, ਹਰ ਕੋਈ ਇਹਤਮਾਮ ਕਰਦਾ ਆਪਣੀ ਤਾਕਤ ਦੇ ਮੁਤਾਬਕ। ਜਿਹਨਾਂ ਨੂੰ ਤੋਫੀਕ ਹੁੰਦੀ ਹੈ ਉਹ ਫਿਰ ਚਟਾਈਆਂ ਲੈ ਆਉਂਦੇ ਨੇ, ਤੋਫੀਕ ਹੁੰਦੀ ਹੈ ਕਾਲੀਨ ਲੈ ਕੇ ਆਉਂਦੇ ਨੇ। ਜਿਤਨੀ ਕਿਸੇ ਨੂੰ ਤੋਫੀਕ ਹੁੰਦੀ ਹੈ ਉਹ ਇਤਨਾ ਇੰਤਜ਼ਾਮ ਕਰਦਾ ਹੈ। ਯਾ ਅੱਲਾ, ਜੋ ਅਸੀਂ ਕਰਦੇ ਹਾਂ ਅਸੀਂ ਆਪਣੀ ਤਾਕਤ ਦੇ ਮੁਤਾਬਿਕ ਕਰਦੇ ਹਾਂ, ਔਰ ਯਾ ਅੱਲਾ ਜੋ ਤੂੰ ਕੀਤਾ ਫਰਮਾਇਆ ਮੈਂ ਆਪਣੀ ਸ਼ਾਨ ਦੇ ਮੁਤਾਬਿਕ ਕੀਤਾ। ਅਸੀਂ ਚਟਾਈਆਂ ਵਿਛਾਉਂਦੇ ਹਾਂ, ਘਾਸ ਵਿਛਾਉਂਦੇ ਹਾਂ, ਕਾਲੀਨ ਵਿਛਾਉਂਦੇ ਹਾਂ, ਔਰ ਅੱਲਾ ਨੇ ਯਾਰ ਦੀ ਆਮਦ 'ਤੇ ਕੀ ਵਿਛਾਇਆ? ਫਰਮਾਇਆ ਵੱਲ ਅਰਦਾ ਫਰਸ਼ਨਾਹਾ। ਸੁਭਾਨ ਅੱਲਾ, ਆਉਂਦੀ ਹੈ ਤੇ ਕਹਿ ਦਿਓ, ਨਹੀਂ ਆਉਂਦੀ ਫਿਰ ਤੁਹਾਡੀ ਮਜਬੂਰੀ ਹੈ ਨਾ। ਜੇ ਆਉਂਦੀ ਹੈ ਤੇ ਫਿਰ ਬੜੀ ਜ਼ਰੂਰੀ ਹੈ। ਅਗਰ ਕੁਰਾਨ ਸੁਣ ਕੇ ਵੀ ਤੁਸੀਂ ਸੁਭਾਨ ਅੱਲਾ ਨਹੀਂ ਕਹਿਣੀ ਤੇ ਫਿਰ ਆਸਫ ਜ਼ਰਦਾਰੀ ਦੀ ਤਕਰੀਰ 'ਤੇ ਕਹਿਣੀ, ਆਖੋ ਸੁਭਾਨ ਅੱਲਾ। 90 ਨੇਕੀਆਂ ਮਿਲਦੀਆਂ ਨੇ ਸੁਭਾਨ ਅੱਲਾ ਕਹਿਣ 'ਤੇ, 90 ਗੁਨਾਹ ਮਾਫ਼ ਹੁੰਦੇ ਨੇ, 90 ਦਰਜੇ ਬੁਲੰਦ ਹੁੰਦੇ ਨੇ। ਜ਼ੋਰ ਮੈਂ ਲਾਵਾਂਗਾ, ਪਸੀਨਾ ਮੇਰਾ ਨਿਕਲੇਗਾ, ਜਾਣ ਲੱਗਿਆਂ ਨੇਕੀਆਂ ਦੀਆਂ ਬੋਰੀਆਂ ਭਰ ਕੇ ਲੈ ਜਾਓ, ਗੱਡੀ ਦੀਆਂ ਡਿੱਗੀਆਂ ਭਰ ਕੇ ਲੈ ਜਾਓ। ਫਰਮਾਇਆ ਵੱਲ ਅਰਦਾ ਫਰਸ਼ਨਾ ਹੋ, ਅੱਲਾ ਫਰਮਾਉਂਦਾ ਤੁਸੀਂ ਦਰੀਆਂ ਕਾਲੀਨ ਵਿਛਾਉਂਦੇ ਹੋ, ਮੈਂ ਯਾਰ ਦੀ ਆਮਦ 'ਤੇ ਜ਼ਮੀਨ ਦਾ ਫਰਸ਼ ਵਿਛਾ ਦਿੱਤਾ। ਅਸੀਂ ਤੰਬੂ ਲਾਉਂਦੇ ਹਾਂ ਔਰ ਅੱਲਾ ਨੇ 7 ਆਸਮਾਨਾਂ ਦੇ 7 ਤੰਬੂ ਲਾਏ। ਅੱਲਾਹੁ ਅਕਬਰ। ਅਸੀਂ ਤੇਜ਼ ਰੋਸ਼ਨੀ ਵਾਸਤੇ ਸਰਚ ਲਾਈਟ ਲਾਉਂਦੇ ਹਾਂ ਔਰ ਅੱਲਾ ਨੇ ਸੂਰਜ ਦੀ ਸਰਚ ਲਾਈਟ ਲਾਈ। ਠੰਡੀ ਰੋਸ਼ਨੀ ਵਾਸਤੇ ਟਿਊਬਾਂ ਲਾਉਂਦੇ ਹਾਂ, ਅੱਲਾ ਨੇ ਠੰਡੀ ਰੋਸ਼ਨੀ ਵਾਸਤੇ ਯਾਰ ਦੇ ਮਿਲਾਦ 'ਤੇ ਚੰਦ ਦੀ ਟਿਊਬ ਲਾ ਦੇ। ਅਸੀਂ ਚਿਰਾਗਾਂ ਕਰਦੇ ਹਾਂ ਔਰ ਅੱਲਾ ਨੇ ਕੀ ਕੀਤਾ? ਮੈਂ ਨਹੀਂ ਕਹਿੰਦਾ, ਕੁਰਾਨ ਕਹਿੰਦਾ, ਅੱਲਾ ਫਰਮਾਂਦਾ ਵਲਕਦ ਜ਼ਯਨਾ ਸਮਾ ਦੁਨੀਆ ਬਿਮਸਾਬੀਹਾ। ਅੱਲਾ ਫਰਮਾਂਦਾ ਅਸਾਨੇ ਆਸਮਾਨੇ ਦੁਨੀਆ ਨੂੰ ਸਿਤਾਰਿਆਂ ਨਾਲ ਚਿਰਾਗਾਂ ਕੀਤਾ। ਮਸਾਬੀ, ਇਹ ਮਿਸਬਾਹ ਦੀ ਜਮੈ, ਮਿਸਬਾਹ ਕਹਿੰਦੇ ਨੇ ਚਿਰਾਗ ਨੂੰ। ਅੱਲਾ ਫਰਮਾਂਦਾ ਅਸਾਂ ਚਿਰਾਗਾਂ ਕੀਤਾ, ਸਿਤਾਰਿਆਂ ਦੀਆਂ ਲੜੀਆਂ ਬਖੇਰੀਆਂ। ਸਾਡੀਆਂ ਝੰਡੀਆਂ ਲੋਕਾਂ ਨੂੰ ਬੜੀਆਂ ਚੁੱਭਦੀਆਂ ਨੇ, ਅੱਲਾ ਨੇ ਝੰਡੇ ਲਵਾਏ ਦੂਰ ਦੇ ਮਿਲਾ। ਕੀ ਲਵਾਏ? ਝੰਡੇ। ਇਹ ਹਦੀਸ ਨਾ ਦਿਖਾਵਾਂ ਤੇ ਚੌਕ ਵਿੱਚ ਖੜਾ ਕਰਕੇ ਗੋਲੀ ਮਾਰ ਦਿਓ, ਜੇ ਦਿਖਾ ਦਿਆਂ
ਫਿਰ ਮੈਂ ਗੋਲੀ ਨਹੀਂ ਮਾਰਦਾ, ਗਾਲ ਨਹੀਂ ਦਿੰਦਾ, ਤਮਾਚਾ ਨਹੀਂ ਮਾਰਦਾ, ਬਾਰਾਂ ਰਬੀਉਲ ਅਵਲ ਨੂੰ ਕੋਠੇ 'ਤੇ ਤੂੰ ਵੀ ਛੋਟੀ ਜਿਹੀ ਝੰਡੀ ਲਾ ਲੈ। ਰੱਬ ਤਾਲਾ ਨੇ ਫਰਮਾਇਆ ਜਬਰੀਲ ਤ੍ਰੈ ਝੰਡੇ ਲੈ, ਯਾ ਅੱਲਾ ਕੀ ਕਰਾਂ, ਇੱਕ ਝੰਡਾ ਮਸ਼ਰਕ ਵਿੱਚ, ਦੂਸਰਾ ਮਗਰਬ ਵਿੱਚ, ਤੀਸਰਾ ਕਾਬੇ ਦੀ ਛੱਤ 'ਤੇ ਲਗਾ ਦੇ। ਹਜ਼ੂਰ ਦੇ ਮਿਲਾਦ 'ਤੇ ਇੱਕ ਝੰਡਾ ਮਸ਼ਰਕ, ਦੂਸਰਾ ਮਗਰਬ, ਤਾਂ ਕਿ ਦੁਨੀਆਂ ਨੂੰ ਪਤਾ ਚੱਲ ਜਾਏ ਮਸ਼ਰਕ ਤੋਂ ਮਗਰਬ ਤੱਕ ਇਹ ਸਾਰੀ ਹਕੂਮਤ ਮਿਲਾਦ ਵਾਲੇ। ਜਿਹਨੂੰ ਯਾਰ ਦਾ ਮਿਲਾਦ ਚੰਗਾ ਨਹੀਂ ਲੱਗਦਾ, ਜ਼ਮੀਨ ਤੋਂ ਦਫਾ ਹੋ ਜਾਏ, ਨਿਕਲ ਜਾਏ, ਇਹ ਜ਼ਮੀਨ ਸਭ ਯਾਰ ਦੇ ਮਿਲਾਦ ਦੀ। ਤੇ ਤੀਸਰਾ ਝੰਡਾ ਮੇਰੇ ਆਪਣੇ ਘਰ 'ਤੇ ਲਾ ਯਾ ਅੱਲਾ। ਵਜ੍ਹਾ ਫਰਮਾਇਆ ਕੋਈ ਇਤਰਾਜ਼ ਕਰੇਗਾ ਤੇ ਮੈਂ ਆਖਾਂਗਾ ਤੂੰ ਮਾਮਾ ਲੱਗਣਾ, ਮੈਂ ਕੋਈ ਤੇਰੇ ਕੋਠੇ 'ਤੇ ਲਾਇਆ, ਆਪਣੇ ਕੋਠੇ 'ਤੇ ਲਾਇਆ, ਤਾਂ ਕਿ ਪਤਾ ਚੱਲ ਜਾਏ ਨਬੀ ਦੀ ਆਮਦ 'ਤੇ ਆਪਣੇ ਘਰ ਸਜਾਉਣਾ ਖੁਦਾ ਦੀ ਸੁਨਤ ਹੈ, ਨਾ ਸ਼ਿਰਕ ਹੈ, ਨਾ ਖੁਦਾ। ਅੱਲਾਹ ਅਕਬਰ, ਝੰਡੇ ਲੱਗ ਗਏ। ਰੱਬ ਨੇ ਕੋਈ ਮੂੰਹ ਵੀ ਮਿੱਠੇ ਕਰਾਏ, ਕਦੀ ਇਹ ਵੀ ਹਦੀਸਾਂ ਪੜ੍ਹੀਆਂ ਕਰੋ। ਰਸੂਲੱਲਾ ਦੀ ਵਾਲਦਾ ਫਰਮਾਨੀਆਂ ਨੇ, ਮਿਲਾਦ ਵਾਲੀ ਰਾਤ ਸੀ, ਮੇਰੀ ਤਬੀਅਤ ਵੀ ਥੋੜ੍ਹੀ ਜਿਹੀ ਘਬਰਾਹਟ ਹੋਈ, ਮੇਰੇ ਸਾਹਮਣੇ ਸ਼ਰਬਤ ਦਾ ਪਿਆਲਾ ਪੇਸ਼ ਕੀਤਾ ਗਿਆ। ਫਰਮਾਨੀਆਂ ਨੇ ਮੈਂ ਉਹ ਪਾਣੀ ਪੀਂਦੀ ਗਈ, ਸਕੂਨ ਆ ਗਿਆ। ਅੰਮਾ ਕੈਸਾ ਪਾਣੀ ਸੀ, ਅੱਲਾਹੁ ਅਕਬਰ। ਸੁਣੋ, ਰਸੂਲ ਦੀ ਮਾਂ ਨੂੰ ਕਿਹੜਾ ਪਾਣੀ ਪਿਲਾਇਆ ਗਿਆ? ਫਰਮਾਇਆ ਅਹਲਾ ਮਿਨਲ ਅਸਲ, ਸੁਭਾਨ ਅੱਲਾਹ, ਸ਼ਹਿਦ ਨਾਲੋਂ ਮਿੱਠਾ, ਸੁਭਾਨ ਅੱਲਾਹ, ਅਬਯਦ ਮਿਨਲ ਲਬਨ, ਦੁੱਧ ਨਾਲੋਂ ਸਫੇਦ, ਰਾਇਹਤਮ ਮਿਨਲ ਮਿਸਤ, ਕਸਤੂਰੀ ਨਾਲੋਂ ਜ਼ਿਆਦਾ ਖੁਸ਼ਬੂਦਾਰ। ਇੱਕ ਹਦੀਸ ਵਿੱਚ ਆਉਂਦਾ ਬਰਫ਼ ਨਾਲੋਂ ਠੰਡਾ। ਸੁਭਾਨ ਅੱਲਾਹ, ਤਵੱਜੋ ਹੈ ਨਾ, ਸ਼ਹਿਦ ਨਾਲੋਂ ਮਿੱਠਾ, ਦੁੱਧ ਨਾਲੋਂ ਚਿੱਟਾ, ਕਸਤੂਰੀ ਨਾਲੋਂ ਖੁਸ਼ਬੂਦਾਰ, ਤੇ ਬਰਫ਼ ਨਾਲੋਂ ਠੰਡਾ। ਹਜ਼ੂਰ ਦੀ ਵਾਲਦਾ ਫਰਮਾਨੀਆਂ ਨੇ ਇਹ ਮੈਨੂੰ ਪਿਲਾਇਆ ਗਿਆ। ਅੱਛਾ, ਇਮਾਨ ਨਾਲ ਦੱਸੋ ਕਿ ਯੂਰਪ ਵਿੱਚ ਤੁਸੀਂ ਰਹਿੰਦੇ ਹੋ, ਔਰ ਯੂਰਪ ਵਿੱਚ ਬੜੇ ਮਸ਼ਰੂਬ ਨੇ, ਕਿਸੇ ਦੁਕਾਨ 'ਤੇ ਚਲੇ ਜਾਓ ਅਤੇ ਸ਼ਰਬਤ ਗਿਣਨਾ ਸ਼ੁਰੂ ਕਰੋ ਤਾਂ ਗਿਣਤੀ 'ਚ ਨਹੀਂ ਆਉਂਦੇ, ਇਤਨੀਆਂ ਕੰਪਨੀਆਂ ਨੇ ਮਸ਼ਰੂਬ ਤਿਆਰ ਕੀਤੇ।